दीनन की प्रतपाल करे नित संत उबार गनीमन गारे पशु पशु नग नग नराधप सर्व समय सबको प्रतपारे पोखत है जल में थल में कल में कल के नहीं कर्म विचारे दीन दयाल दया निद दुखन देखत है पर देत न हारे सुख टल गुर सेविय अहनिस सहज दर्शन परसय गुरु कै जन्म मरण दुख जाय होवे सिफत खसामंदी नूर अरसों कुरसों चट्टी है तुद डिठे सच्चे पातशाह मल जन्म जन्म दी कट्टी है सज्जन सच्चा पातशाह सिरशाह दशाह जिस पास बैठिया सोही है सबना दा सतनाम श्री वाहे गुरु साहिब जी वडहंस महला तीजा रसना हर साध लगी सहज सुभाए मन तृप्तिया हर नाम त्याए रसना हर साध लगी सहज सुभाए मन तृप्तिया हर नाम त्याए सदा सुख साचा शब्द विचारी आपने सतगुर विटो सदा बलिहारी रहाउ अखी संतोखिया एक लिवलाए मन संतोखिया दूजा पाओ गवाए देह शरीर सुख होवा शब्द हर नाए नाम परमल हृदय रहया समाए नानक मस्तक जिस वड भाग गुर की बाणी सहज बैराग नानक मस्तक जिस वड भाग गुर की बाणी सहज बैराग वाहिगुरु जी का खालसा वाहिगुरु जी की फतेह। पतत पावन भगत वत्सल करुणा निदान जुग जुग अटल गरीब निवाज धन धन सतगुरु श्री गुरु ग्रंथ साहिब जी दी पावन पवित्र हजूरी अंदर विराजमान समूह गुरु रूप प्यारी साध संगत जीओ बहुत वड भागी हो जो धन सोडी सुल्तान श्री गुरु रामदास जी सतगुरां दे बख्शिशमई अस्थान सचखंड श्री हरिमंदर साहिब
ਅਤੇ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਵਿਖੇ ਹਾਜ਼ਰੀਆਂ ਭਰ ਕੇ ਆਪਣੇ ਜੀਵਨ ਦੀਆਂ ਇਹਨਾਂ ਘੜੀਆਂ ਨੂੰ ਸਫਲਿਆਂ ਬਣਾ ਰਹੇ ਹੋ। ਸਾਧ ਸੰਗਤ ਜੀ, ਅੱਜ ਦਾ ਇਹ ਪਾਵਨ ਪਵਿੱਤਰ ਸ੍ਰੀ ਮੁਖ ਵਾਕ ਤੀਸਰੇ ਗੁਰਦੇਵ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤਾ ਹੋਇਆ ਹੈ। ਵਡਹੰਸ ਰਾਗ ਦੇ ਅੰਦਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ 560 ਅੰਗ ਦੇ ਉੱਪਰ ਸੁਸ਼ੋਭਿਤ ਹੈ। ਸਤਿਗੁਰੂ ਅਮਰਦਾਸ ਮਹਾਰਾਜ ਜੀ, ਜਿਨ੍ਹਾਂ ਦੀ ਮਹਿਮਾ ਅਪਰੰਗ ਅਪਾਰ ਹੈ, ਘਨਹਰ ਬੂੰਦ ਬਸਰ ਮਾਵਲ ਕੁਸੁਮ ਬਸੰਤ ਗਨੰਤ ਨ ਆਵੈ, ਰਵਸਸ ਕਿਰਨ ਉਦਰ ਸਾਗਰ ਕੋ ਗੰਗ ਤਰੰਗ ਅੰਤ ਕੋ ਪਾਵੈ, ਰੁਦਰ ਧਿਆਨ ਗਿਆਨ ਸਤਿਗੁਰ ਕੇ ਕਬਜਨ ਭਲ ਉਨਹਿ ਜੋ ਗਾਵੈ, ਭੱਲੇ ਅਮਰਦਾਸ ਗੁਣ ਤੇਰੇ ਤੇਰੀ ਉਪਮਾ ਤੋਹੇ ਬਣ ਆਵੈ। ਸਤਿਗੁਰਾਂ ਦੇ ਚਰਨਾਂ ਵਿੱਚ ਗੁਰਸਿੱਖਾਂ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ ਦੇਖਣ ਮਾਤਰ ਗੁਰਮੁਖਾਂ ਦਾ ਅਤੇ ਮਨਮੁਖਾਂ ਦੇ ਜੀਵਨ ਦਾ ਕੋਈ ਫਰਕ ਪ੍ਰਤੀਤ ਨਹੀਂ ਹੁੰਦਾ। ਜਿਸ ਤਰ੍ਹਾਂ ਗੁਰਮੁਖ ਭੋਜਨ ਛਕਦੇ ਹਨ, ਮਨਮੁਖ ਵੀ ਛਕਦੇ ਹਨ। ਜਿਸ ਤਰ੍ਹਾਂ ਗੁਰਮੁਖ ਵਸਤਰ ਪਹਿਨਦੇ ਹਨ, ਮਨਮੁਖ ਵੀ ਪਹਿਨਦੇ ਹਨ। ਜਿਸ ਤਰ੍ਹਾਂ ਗੁਰਮੁਖ ਸੰਸਾਰ ਦੇ ਵਿੱਚ ਰਹਿੰਦੇ ਹਨ, ਮਨਮੁਖ ਵੀ ਰਹਿੰਦੇ ਹਨ। ਫਿਰ ਗੁਰਮੁਖਾਂ ਦੀ ਵਿਸ਼ੇਸ਼ਤਾ ਕੀ ਹੈ, ਗੁਰਮੁਖਾਂ ਦੀ ਮਹਾਨਤਾ ਕੀ ਹੈ? ਸੱਚੇ ਪਾਤਸ਼ਾਹ ਜੀ ਨੇ ਇਸ ਪਾਵਨ ਸ਼ਬਦ ਦੇ ਅੰਦਰ ਗੁਰਮੁਖਾਂ ਦੀ ਵਿਸ਼ੇਸ਼ਤਾ, ਗੁਰਮੁਖਾਂ ਦੀ ਮਹਾਨਤਾ ਦਾ ਜ਼ਿਕਰ ਕੀਤਾ ਹੈ ਕਿ ਕਿਵੇਂ ਮਨਮੁਖਾਂ ਦੇ ਨਾਲੋਂ ਉਹਨਾਂ ਦੀ ਤਰਜੇ ਜ਼ਿੰਦਗੀ ਦੇ ਵਿੱਚ ਬਹੁਤ ਭਾਰੀ ਫਰਕ ਹੁੰਦਾ ਹੈ, ਮਾਨੋ ਕਿ ਅਰਸ਼ ਅਤੇ ਫਰਸ਼ ਦਾ ਅੰਤਰ ਹੁੰਦਾ ਹੈ। ਜਿਵੇਂ ਭਾਈ ਸਾਹਿਬ ਭਾਈ ਨੰਦ ਲਾਲ ਜੀ ਦੇ ਵੀ ਬਚਨ ਹਨ, ਜਾਹਰਦਾਰੀ ਮਾਇਲੇ ਫਰਜੰਦੋ ਜਨ, ਦਰ ਹਕੀਕਤ ਬਾ ਖੁਦਾਏ ਖੇਸ਼ ਤਨ। ਕਹਿੰਦੇ ਜਾਹਰ ਤਾਂ ਇਹ ਹੈ, ਦਿਖਾਈ ਤਾਂ ਇਹ ਦੇ ਰਿਹਾ ਹੈ ਕਿ ਪੁੱਤਰਾਂ ਵਿੱਚ, ਸੰਸਾਰ ਵਿੱਚ, ਪਰਿਵਾਰ ਵਿੱਚ, ਕਾਰੋਬਾਰ ਦੇ ਵਿੱਚ ਉਹ ਵਿਚਰਦੇ ਹਨ, ਪਰ ਕਹਿੰਦੇ ਇਹ ਹਕੀਕਤ ਨਹੀਂ ਹੈ। ਹਕੀਕਤ ਇਹ ਹੈ ਕਿ ਉਹ ਅਸਲ ਦੇ ਵਿੱਚ ਪਰਮਾਤਮਾ ਦੇ ਚਰਨਾਂ ਦੇ ਨਾਲ ਹਮੇਸ਼ਾ ਜੁੜੇ ਰਹਿੰਦੇ ਹਨ। ਉਹਨਾਂ ਵਾਸਤੇ ਕੋਈ ਪਰਿਵਾਰ, ਕੋਈ ਸੰਸਾਰ ਦਾ ਕਾਰ ਵਿਹਾਰ ਧਾਰਮਿਕ ਜੀਵਨ ਵਾਸਤੇ ਰੁਕਾਵਟ ਨਹੀਂ ਬਣਦਾ। ਰਹਾਉ ਦੀਆਂ ਪੰਕਤੀਆਂ ਦੇ ਵਿੱਚ ਸੱਚੇ ਪਾਤਸ਼ਾਹ ਜੀ ਨੇ ਬਚਨ ਕੀਤੇ ਹਨ, ਸਦਾ ਸੁਖ ਸਾਚੈ ਸ਼ਬਦ ਵਿਚਾਰੀ, ਆਪਣੇ ਸਤਿਗੁਰ ਵਿਟਹੋ ਸਦਾ ਬਲਿਹਾਰੀ। ਕਹਿੰਦੇ ਜੋ ਗੁਰਮੁਖ ਜਨ ਹਨ, ਉਹਨਾਂ ਦੇ ਜੀਵਨ ਦੇ ਵਿੱਚ ਸਦਾ ਵਾਸਤੇ ਸੁੱਖ ਬਣਿਆ ਰਹਿੰਦਾ ਹੈ। ਇੱਥੇ ਸਦਾ ਦੇ ਸੁੱਖ ਤੋਂ ਭਾਵ ਹੈ
आनंद वाला जीवन। क्योंकि जिहड़ा संसारी सुख है वह दुख दे विच बदलदा है। जे अज सुख है कल दुख होवेगा, जे अज खुशी है कल गमी होवेगी, अज हरख है कल शोग होवेगा, अज इज्जत माण है कल अपमान होवेगा। संसार दो रंगी है, एक रंगी नहीं। पर जो वाहिगुरु के प्यारे होंगे उन्होंने जीवन विच सदा वास्ते आनंद बनिया रहिंदा है। उन्होंने इस गल की समझ पै जाती है, सुख दुख दोए दर कपड़े पहरे जाए मनुख, ना सदा दिन रहिंदा है ना सदा रात रहिंदी है, ना जीवन दे विच सदा वास्ते संसारी सुख रहिंदे हन ना सदा वास्ते संसारी दुख रहिंदे हन। यह सिलसिला चलदा रहिंदा है। कोई एक भी बंदा सामने लिया के कोई विखाल देवे भी इस बंदे की जिंदगी दे विच सदा ही सुख बनिया रहा, कोई एक भी नहीं होवेगा पूरे संसार दे विच। जे खुशियां होणगियां गमियां जरूर होणगियां। कोई एक भी बंदा ऐसा नहीं संसार दे विच जिहड़ा आखे कि मैं सारी जिंदगी दुखी रहा हाँ, ऐसा नहीं हुंदा। जे कदे दुख आया तो सुख भी जरूर आया होया होवेगा। सुख दुख दोए दर कपड़े पहरे जाए मनुख, ये पहनने पैंदे हन, सब नू पहनने पैंदे हन। हाँ फर्क यह हुंदा है कि जिहड़े संसारी लोग हुंदे हन वह माड़ी जिन्नी तकलीफ होवे फिर रोना पिटना शुरू कर देंदे हन, असी मारे गए असी लुटे गए सानू बड़ी तकलीफ हो रही है सानू बड़ा दुख हो रहा है। पर जो गुरमुख हुंदे हन वह दुख नूं भी अपने पिंडे दे उपर इंजी हंडा छड्डदे हन जिस तरह दुख नूं हंडा छड्डदे हन। यह फर्क हुंदा है क्योंकि उन्होंने पता हुंदा है जे दुख नहीं बैठ रहा सुख नहीं बैठ रहा तो दुख ने किहड़ा बैठ रहना है, इसने भी अपने समय दे नाल चलदा बनना है। सो साध संगत जी ये अवस्था जिहड़ी है आनंद की अवस्था गुरमुख की अवस्था का सतगुरु पातशाह जी ने जिक्र किया है। जिवें आनंद साहब जी दे विच आपां हजूर दे बचन पढ़ते हाँ, आनंद आनंद सब को कहे आनंद गुरु ते जाणिया, जाणिया आनंद सदा गुर ते कृपा करे प्यारिया, कर कृपा किलविख कटे ज्ञान अंजन सारिया, अंदरों जिनका मोह टुटा तिनका शब्द सच्चै सवारिया, कह नानक एह आनंद है आनंद गुरु ते जाणिया। धन पंचम गुरदेव श्री गुरु अर्जन देव महाराज जी ने भी इस दी व्याख्या कीती है, प्रभ की आज्ञा आत्म हितावै जीवन मुक्त सो कहावै। जो प्रभु दे भाणे दे अंदर रहिंदे हन प्रभु दी रजा दे अंदर रहिंदे हन प्रभु दी आज्ञा दे अंदर रहिंदे हन वह गुरमुख जीवन मुक्त हो जांदे हन। प्रभु की आज्ञा जीवन हितावै जीवन मुक्त सो कहावै, तैसा हरख तैसा उस सोग, सदा आनंद तह नहीं वियोग, तैसा स्वर्ण तैसी उस माटी, तैसा अमृत तैसी बिख खाटी, तैसा मान तैसा अभिमान, तैसा रंक तैसा राजान,
ਜੋ ਵਰਤਾਏ ਸੋਈ ਜੁਗਤ, ਨਾਨਕ ਉਹ ਪੁਰਖ ਕਹੀਐ ਜੀਵਨ ਮੁਕਤ। ਫਿਰ ਮਹਾਰਾਜ ਜੀ ਦੇ ਬਚਨ ਆਪਾਂ ਜਿਵੇਂ ਪੜ੍ਹਦੇ ਹਾਂ, ਜਾਉ ਰਾਜ ਦੇਹੇ ਤਾਂ ਕਵਨ ਵਡਾਈ, ਜਉ ਭੀਖ ਮੰਗਾਵੈ ਤਾਂ ਕਿਆ ਘਟ ਜਾਈ। ਮਹਾਰਾਜ ਜੇ ਸਾਨੂੰ ਰਾਜਾ ਬਣਾ ਦੇਵੇ ਸਾਡਾ ਵੱਧ ਕੁਝ ਨਹੀਂ ਜਾਣਾ, ਜੇ ਸਾਨੂੰ ਭਿਖਾਰੀ ਬਣਾ ਦੇਵੇ ਸਾਡਾ ਘੱਟ ਕੁਝ ਨਹੀਂ ਜਾਣਾ, ਫਰਕ ਕੋਈ ਨਹੀਂ ਪੈਣਾ। ਕਿਉਂਕਿ ਕੁਝ ਪਾ ਕੇ ਹੰਕਾਰੀ ਨਹੀਂ ਹੁੰਦੇ ਅਤੇ ਕੁਝ ਚੱਲਿਆ ਜਾਂਦਾ ਹੈ ਫਿਰ ਬਹੁਤੇ ਦੁਖੀ ਨਹੀਂ ਹੁੰਦੇ। ਇਸ ਤਰ੍ਹਾਂ ਦੀ ਗੁਰਮੁਖਾਂ ਦੀ ਅਵਸਥਾ ਹੁੰਦੀ ਹੈ। ਜਦ ਕੁਝ ਪ੍ਰਾਪਤ ਹੋ ਜਾਵੇ ਬਹੁਤਾ ਚਾਂਬਲਦੇ ਨਹੀਂ ਹਨ, ਜਦ ਕੁਝ ਚੱਲਿਆ ਜਾਵੇ ਬਹੁਤੇ ਫਿਰ ਪੀੜਿਤ ਨਹੀਂ ਹੁੰਦੇ ਹਨ, ਦੁਖੀ ਨਹੀਂ ਹੁੰਦੇ ਹਨ, ਉਹਨਾਂ ਦਾ ਜੀਵਨ ਇੱਕ ਰਸ ਰਹਿੰਦਾ ਹੈ। ਇਸ ਨੂੰ ਆਨੰਦ ਦੀ ਅਵਸਥਾ ਕਿਹਾ ਗਿਆ ਹੈ। ਮਨਮੁਖ ਦੀ ਹਾਲਤ ਸਤਿਗੁਰਾਂ ਨੇ ਦੱਸੀ ਹੈ ਨਾ ਕਿ ਜਬ ਕਛ ਪਾਵੈ ਤਬ ਗਰਭ ਕਰਤ ਹੈ, ਜਦ ਮਾੜਾ ਜਿੰਨਾ ਮਾਣ ਅਪਮਾਨ ਮਾਨ ਸਨਮਾਨ ਮਿਲ ਗਿਆ ਨਾ, ਫਿਰ ਬੰਦਾ ਕਹਿੰਦਾ ਵੀ ਮੇਰੇ ਵਰਗਾ ਤਾਂ ਸੰਸਾਰ ਦੇ ਵਿੱਚ ਹੈ ਹੀ ਕੋਈ ਨਹੀਂ, ਆਕਾਸ਼ ਨੂੰ ਟਾਕੀਆਂ ਲਾਉਣ ਨੂੰ ਫਿਰਦਾ ਹੈ। ਮਾਇਆ ਗਈ ਤਬ ਰੋਵਨ ਲਗਤ ਹੈ, ਜਦ ਹੱਥੋਂ ਕੁਝ ਖੁੱਸ ਜਾਂਦਾ ਹੈ ਚੱਲਿਆ ਜਾਂਦਾ ਹੈ ਫਿਰ ਰੋਣਾ ਪਿੱਟਣਾ ਸ਼ੁਰੂ ਕਰ ਦਿੰਦਾ ਹੈ, ਲੋਕਾਂ ਨੂੰ ਵਿਖਾਲਦਾ ਹੈ ਰੋ ਪਿੱਟ ਕੇ। ਮਾਇਆ ਗਈ ਤਬ ਰੋਵਨ ਲਗਤ ਹੈ, ਮਾਟੀ ਕੋ ਪੁੱਤਰਾ ਕੈਸੇ ਨੱਚਤ ਹੈ, ਕਹਿੰਦੇ ਕਿਵੇਂ ਨਾਚ ਕਰ ਕਰਕੇ ਵਿਖਾਉਂਦਾ ਹੈ, ਕਿਵੇਂ ਡਰਾਮੇ ਕਰ ਕਰਕੇ ਵਿਖਾਉਂਦਾ ਹੈ ਬੰਦਾ। ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਵੀ ਐਸੇ ਭਾਵ ਦੇ ਬਚਨ ਉਚਾਰਨ ਕੀਤੇ ਹਨ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਔਰ ਭੈ ਨਹੀਂ ਜਾਕੈ, ਕੰਚਨ ਮਾਟੀ ਮਾਨੈ, ਨਹਿ ਨਿੰਦਿਆ ਨਹਿ ਉਸਤਤ ਜਾਕੈ, ਲੋਭ ਮੋਹ ਅਭਮਾਨਾ, ਹਰਖ ਸੋਗ ਤੇ ਰਹੇ ਨਿਆਰੋ, ਨਾਹੇ ਮਾਨ ਅਪਮਾਨਾ, ਆਸਾ ਮਨਸਾ ਸਗਲ ਤਿਆਗੈ, ਜਗਤੇ ਰਹੇ ਨਿਰਾਸਾ, ਕਾਮ ਕ੍ਰੋਧ ਜੇ ਪਰਸੈ ਨਾਹਨ, ਤਿਹ ਘਟ ਬ੍ਰਹਮ ਨਿਵਾਸਾ, ਗੁਰ ਕਿਰਪਾ ਜਿਹ ਨਰਕੋ ਕੀਨੀ, ਤਿਹ ਇਹ ਜੁਗਤ ਪਛਾਨੀ, ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਣੀ ਸੰਗ ਪਾਣੀ। ਸਾਧ ਸੰਗਤ ਜੀ, ਸਾਡਾ ਇਤਿਹਾਸ ਭਰਿਆ ਪਿਆ ਹੈ ਇਸ ਤਰ੍ਹਾਂ ਦੇ ਬ੍ਰਹਮ ਗਿਆਨੀਆਂ ਨਾਲ, ਇਸ ਤਰ੍ਹਾਂ ਦੇ ਗੁਰਮੁਖਾਂ ਦੇ ਨਾਲ, ਜਿਨ੍ਹਾਂ ਨੇ ਆਨੰਦ ਦੀ ਅਵਸਥਾ ਨੂੰ ਮਾਣਿਆ। ਕੋਈ ਇੱਕ ਦੋ ਨਹੀਂ, ਸੈਂਕੜੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਹਨ। ਭਾਈ ਸਾਹਿਬ ਭਾਈ ਮਤੀ ਦਾਸ ਜੀ, ਜਦ ਨਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਨਾਲ ਗਏ ਦਿੱਲੀ ਵਿਖੇ, ਜਾਲਮਾਂ ਨੇ ਸੋਚਿਆ ਗੁਰਸਿੱਖਾਂ ਤੋਂ ਸਤਿਗੁਰਾਂ ਤੋਂ ਪਹਿਲਾਂ ਗੁਰਸਿੱਖਾਂ ਨੂੰ ਤਸੀਹੇ ਦੇਣੇ ਆ, ਇਹਨਾਂ ਨੂੰ ਸ਼ਹੀਦ ਕਰਦੇ ਹਾਂ, ਸ਼ਾਇਦ ਗੁਰਸਿੱਖ ਡੋਲ ਜਾਣ ਜਾਂ ਇਹਨਾਂ ਵੱਲੇ ਦੇਖ ਕੇ ਸਤਿਗੁਰ ਡੋਲ ਜਾਣ। ਜਿਸ ਵਕਤ ਆਰਾ ਸੀਸ ਦੇ ਉੱਪਰ ਰੱਖਿਆ, ਕਿਹਾ ਕੀ ਆਖਰੀ ਇੱਛਾ ਹੈ, ਆਖਣ ਲੱਗੇ ਕਿ ਮੇਰਾ ਜਿਹੜਾ ਮੁੱਖ ਹੈ ਨਾ ਉਹ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਪਿੰਜਰੇ ਵੱਲ ਕਰ ਦਿੱਤਾ ਜਾਵੇ, ਇਹੀ ਇੱਛਾ ਹੈ। ਇਹੀ ਮੇਰੀ ਆਖਰੀ ਖੁਆਇਸ਼ ਹੈ, ਇਹੀ ਇੱਛਾ ਹੈ। ਆਰਾ ਸੀਸ ਦੇ ਉੱਪਰ ਰੱਖਿਆ, ਆਰੇ ਨੂੰ ਚਲਾਉਣਾ ਸ਼ੁਰੂ ਕੀਤਾ। ਸਾਧ ਸੰਗਤ ਜੀ, ਭਾਈ ਮਤੀ ਦਾਸ ਜੀ ਨੇ ਜਪਜੀ ਸਾਹਿਬ ਦਾ ਪਾਠ ਆਰੰਭ ਕੀਤਾ। ਫਿਰ ਇਤਿਹਾਸ ਦੇ ਵਿੱਚ ਬਚਨ ਲਿਖੇ ਹੋਏ ਹਨ ਕਿ ਜਦ ਆਰੇ ਦੇ ਨਾਲ ਸਰੀਰ ਦੋ ਫਾੜ ਹੋ ਗਿਆ ਨਾ, ਦੋ ਹਿੱਸੇ ਹੋ ਗਿਆ ਸਰੀਰ,
ਫਿਰ ਉੱਥੇ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਨੇ ਬੜੇ ਸੋਹਣੇ ਬਚਨ ਲਿਖੇ ਹਨ, ਅਰਧ ਅਰਧ ਚਿਰਾਏ ਸੋ ਡਾਰਾ, ਪਰਿਓ ਪ੍ਰਿਥੀ ਪਰ ਹੋਏ ਦੋਏ ਫਾਰਾ, ਦੋਨੋ ਤਨ ਤੇ ਜਪ ਜੀ ਪੜੈ, ਦੇਖਤ ਸਭ ਕਹਿ ਅਚਰਜ ਬੜੈ। ਕਹਿੰਦੇ ਦੋਨਾਂ ਸਰੀਰਾਂ ਦੇ ਵਿੱਚੋਂ, ਦੋਵਾਂ ਫਾੜਾਂ ਦੇ ਵਿੱਚੋਂ ਜਪਜੀ ਸਾਹਿਬ ਜੀ ਦੀਆਂ ਆਵਾਜ਼ਾਂ ਆਉਂਦੀਆਂ ਹਨ। ਇੱਕ ਪਾਸਿਓਂ ਆਵਾਜ਼ ਆਉਂਦੀ ਹੈ, ਜਿੰਨੀ ਨਾਮ ਧਿਆਇਆ ਗਏ ਮਸਕਤ ਘਾਲ, ਦੂਸਰੇ ਹਿੱਸੇ ਦੇ ਵਿੱਚੋਂ ਆਵਾਜ਼ ਆਉਂਦੀ ਹੈ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਹੜੇ ਸਤਿਗੁਰ ਦੀ ਮਿਹਰ ਨਾਲ, ਸਤਿਗੁਰ ਦੀ ਪ੍ਰਸੰਨਤਾ ਦੇ ਨਾਲ, ਨਾਮ ਬਾਣੀ ਦੀ ਬਰਕਤ ਦੇ ਨਾਲ ਦੁੱਖਾਂ ਸੁੱਖਾਂ ਤੋਂ ਉੱਪਰ ਉੱਠ ਗਏ, ਜਿਹੜੇ ਆਨੰਦ ਦੀ ਅਵਸਥਾ ਦੇ ਵਿੱਚ ਪਹੁੰਚ ਗਏ, ਉਹਨਾਂ ਨੂੰ ਕੋਈ ਦੁਨੀਆਂ ਦੀ ਤਾਕਤ ਦੁਖੀ ਨਹੀਂ ਕਰ ਸਕਦੀ। ਪਰ ਜਿਹੜਾ ਬੰਦਾ ਆਪਣੀ ਮਨ ਮਰਜ਼ੀ ਦੇ ਨਾਲ ਜੀਵਦਾ ਹੈ, ਗੁਰੂ ਦੇ ਬਚਨਾਂ ਨੂੰ ਸਿੱਕੇ ਦੇ ਉੱਪਰ ਟੰਗ ਛੱਡਦਾ ਹੈ, ਗੁਰੂ ਦੇ ਸਿਧਾਂਤਾਂ ਦੀ ਪਰਵਾਹ ਹੀ ਕੋਈ ਨਹੀਂ ਕਰਦਾ, ਉਹਨਾਂ ਨੂੰ ਕੋਈ ਦੁਨੀਆਂ ਦੀ ਤਾਕਤ ਸੁਖੀ ਨਹੀਂ ਕਰ ਸਕਦੀ, ਕੋਈ ਨਹੀਂ ਕਰ ਸਕੇਗੀ। ਕਿੰਨੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ, ਇਹਨਾਂ ਨੂੰ ਦੁਖੀ ਕੀਤਾ ਜਾਵੇ, ਇਹਨਾਂ ਨੂੰ ਅਸੂਲਾਂ ਤੋਂ ਡੁਲਾਇਆ ਜਾਵੇ। ਭਾਈ ਤਾਰੂ ਸਿੰਘ ਦੀ ਖੋਪਰੀ ਉਤਾਰੀ ਗਈ, ਕੇਸ ਤਾਂ ਉਹਨਾਂ ਨੇ ਕੱਟਣ ਨਹੀਂ ਦਿੱਤੇ ਸਨ, ਤਾਰਾਂ ਜਿਹੜੀਆਂ ਸਨ ਉਹ ਲੋਹੇ ਦੀਆਂ ਬਣ ਗਈਆਂ, ਇਹ ਇਤਿਹਾਸ ਦੇ ਵਿੱਚ ਲਿਖਿਆ ਹੈ। ਸਾਧ ਸੰਗਤ ਜੀ ਇਹੀ ਬਚਨ ਉਚਾਰਨ ਕਰਦੇ ਰਹੇ, ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਐਸੇ ਮਹਾਂਪੁਰਸ਼ਾਂ ਤੋਂ ਸਾਧ ਸੰਗਤ ਜੀ ਪ੍ਰੇਰਨਾ ਲੈਣ ਦੀ ਜ਼ਰੂਰਤ ਹੈ। ਮਾੜਾ ਜਿੰਨਾ ਦੁੱਖ ਆਵੇ, ਮਾੜੀ ਜਿੰਨੀ ਤਕਲੀਫ ਆਵੇ, ਆਪਾਂ ਡੋਲ ਜਾਂਦੇ ਹਾਂ। ਡੋਲਣ ਦਾ ਕਾਰਨ ਇਹ ਕਚਿਆਈ ਹੁੰਦਾ ਹੈ, ਢਿੱਲ ਮੱਠ ਹੁੰਦਾ ਹੈ, ਇਹ ਢਿੱਲਾਂ ਨੂੰ ਦੂਰ ਕਰਨਾ ਚਾਹੀਦਾ ਹੈ, ਗੁਰੂ ਦੇ ਸ਼ਬਦ ਦੀ ਕਮਾਈ ਕਰਨੀ ਚਾਹੀਦੀ ਹੈ। ਹਜ਼ੂਰ ਸੱਚੇ ਪਾਤਸ਼ਾਹ ਜੀ ਨੇ ਇਹ ਪਾਵਨ ਸ਼ਬਦ ਦੇ ਅੰਦਰ ਰਹਾਉ ਦੀਆਂ ਪੰਕਤੀਆਂ ਦੇ ਵਿੱਚ ਇਹ ਸਾਨੂੰ ਸਮਝਾਇਆ ਹੈ ਕਿ ਜੋ ਸ਼ਬਦ ਦੀ ਵਿਚਾਰ ਕਰਨ ਵਾਲੇ ਹਨ, ਉਹਨਾਂ ਨੂੰ ਸਦੀਵ ਕਾਲ ਦਾ ਸੁੱਖ ਮਿਲ ਜਾਂਦਾ ਹੈ, ਭਾਵ ਉਹਨਾਂ ਨੂੰ ਆਨੰਦ ਦੀ ਪ੍ਰਾਪਤੀ ਹੋ ਜਾਂਦੀ ਹੈ। ਔਰ ਕਹਿੰਦੇ ਫਿਰ ਉਹ ਆਪਣੇ ਸਤਿਗੁਰਾਂ ਤੋਂ ਬਲਹਾਰ ਜਾਂਦੇ ਹਨ, ਕੁਰਬਾਨ ਜਾਂਦੇ ਹਨ, ਸਦਕੇ ਜਾਂਦੇ ਹਨ, ਕਿਉਂਕਿ ਇਸ ਆਨੰਦ ਦੇ ਬਦਲੇ, ਇਸ ਆਤਮਕ ਸੁੱਖ ਦੇ ਬਦਲੇ ਗੁਰੂ ਨੂੰ ਦੇਣ ਵਾਸਤੇ ਉਹਨਾਂ ਦੇ ਕੋਲ ਕਿਸੇ ਪ੍ਰਕਾਰ ਦੀ ਕੋਈ ਭੇਟਾ ਨਹੀਂ। ਕਿਸੇ ਵੀ ਕੀਮਤ ਦੇ ਨਾਲ ਐਸੀ ਰਹਿਮਤ ਜਿਹੜੀ ਹੈ ਉਹ ਪ੍ਰਾਪਤ ਨਹੀਂ ਕੀਤੀ ਜਾ ਸਕਦੀ। ਇਹ ਦਾਤਾਂ ਜਿਹੜੀਆਂ ਹਨ, ਮਾਲਕ ਤਰੁੱਠਦੇ ਹਨ ਤਾਂ ਹੀ ਪ੍ਰਾਪਤ ਹੁੰਦੀਆਂ ਹਨ, ਕੀਮਤ ਦੇ ਨਾਲ ਨਹੀਂ। ਜੋ ਸਤਿਗੁਰੂ ਪਾਤਸ਼ਾਹ ਜੀ ਨੇ ਬਾਕੀ ਸਰੀਰ ਦੇ ਇੰਦਰੀਆਂ ਦੀ ਅਵਸਥਾ, ਉਹਨਾਂ ਦੀ ਹਾਲਤ ਦਾ ਅੱਗੇ ਸਾਰੇ ਪੂਰੇ ਸ਼ਬਦ ਦੇ ਵਿੱਚ ਜ਼ਿਕਰ ਕਰ ਰਹੇ ਹਨ। ਆਓ ਲੜੀਵਾਰ ਸ਼ਬਦ ਵਿਚਾਰ ਕਰਦਿਆਂ ਹੋਇਆਂ ਇੱਕ ਵਾਰੀ ਸਾਰੀ ਸੰਗਤ ਪਿਆਰ ਨਾਲ ਆਖੋ ਜੀ, ਸਤਨਾਮ ਸ੍ਰੀ ਵਾਹਿਗੁਰੂ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵਡਹੰਸ ਮਹੱਲਾ ਤੀਜਾ, ਰਸਨਾ ਹਰ ਸਾਧ ਲਗੇ ਸਹਿਜ ਸੁਭਾਏ। ਸ੍ਰੀ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਵਡਹੰਸ ਰਾਗ ਦੇ ਅੰਦਰ ਇਹ ਫੁਰਮਾ ਰਹੇ ਹਨ, ਸਭ ਤੋਂ ਪਹਿਲੇ ਰਸਨਾ ਦਾ ਸਤਿਗੁਰੂ ਜੀ ਜ਼ਿਕਰ ਕਰਦੇ ਹਨ।
कि जो गुरमुखां दी रसना है ओ गुरु दे शब्द दा जाप करके गुरु दे शब्द दा अभ्यास करके फिर उस स्वाद दे विच सुभावक ही लगी रहिंदी है। गुरु दे शब्द दा रस लैणा गुरु दे शब्द दा आनंद मानना ये रसना दा फिर सुभाव बन जांदा है। जिवें मनमुख दा सुभाव बन जांदा है माड़ा देखना माड़ा सुनना माड़ा खाना माड़ा बोलना करना नहीं कुछ भी पैंदा अपने आप ही सिलसिला चलदा रहिंदा है। धार्मिक विद्वानां दा इह ख्याल है कि इह मनुख दे मन ने कुछ ना कुछ करदे रहना हुंदा है जां तां इस नूं चंगे पासे ला दिओ वरना माड़े पासे अपने आप ही लग जावेगा इस नूं वेला ना रहन दिओ। संत बाबा दर्शन सिंह जी कुली वाले महापुरश कल ही उन्हां दी बरसी सी दास ने हाजरी भरी उन्हां दा एक बचन है आखण लगे साध संगत जी अपने कोल है जिहड़े चार खोते हन ना ढोआ ढुआई वास्ते रखे सन उस समय यह साधन सी यह चार खोते तां मेरे आखे लगदे हन मैनू पुछ के चलते हैं दर्शन सिया मैं तुर पवां दर्शन सिया मैं रुक जावां पर आखण लगे साध संगत जी जिहड़ा पंजवां खोता है ना वह नहीं मेरे आखे लगता बिल्कुल भी। संगत कहिंदी महाराज पंजवां खोता कित्थे है वह तो दिखाई कोई नहीं दे रहा चार तुहाडे सामने खड़े हैं। आखण लगे पंजवां खोता जिहड़ा है ना वह साडा मन है वह नहीं आखे लगता बार बार गलत पासे नूं दौड़दा है इस नूं चंगे पासे लाईदा है फिर माड़े पासे नूं दौड़दा है फिर चंगे पासे लाईदा है फिर माड़े पासे नूं दौड़दा है सुभाव बन गया है ना इसका माड़े पासे जाना। यह पंजवां खोता नहीं साडे आखे लगता महापुरशां दा इह अंदाज हुंदा है समझाउण दा जद किसी खूबी की गल करते हैं किसी गुण की गल करते हैं दूसरियां ते टुका के करते हैं जद किसी औगण की गल करते हैं अपने उपर टुका के करते हैं। भाई गुरदास साहब जी दे बचन आपां पढ़दे हां ना ब्रह्म ज्ञानी हैं रोम रोम दे विच गुरु का नाम वसिया होया है पर जद समझाउंदे हन कहिंदे हों अपराधी गुनागार हों बेमुख मंदा चोर यार जुआर हों पर घर जो हंदा निंदक दुष्ट हराम खोर ठग देश ठगंदा काम क्रोध मद लोभ मोह अहंकार करंदा विश्वास घाती अकिरत कण मैं को न रखंदा सिमर मुरीदा ढाडिया सतगुर बख्शंदा। कहिंदे गुरु दे चरणा नू पकड़ लै गुरु दे चरणा दे विच डिग पै सतगुर ही है तेरे अवगुणा नू मेट के परमात्मा दे नाम दे नाल जोड़ देन ये तेरे वस दी गल नहीं। बंदा मन दे हथों बेबस हुंदा है इस नूं चंगे पासे लाओ फिर माड़े पासे जांदा है फिर चंगे पासे लाओ फिर माड़े पासे जांदा है। जिवें विद्वानां ने एक जगह जिक्र कीता है एक पंडित ने कोई जिन जिहड़ा सी ना वह वस कर लिया वो आखे कि हुण मैनू तू कोई ना कुम कोई काम दसी चल दसी चल किन्ने क काम हुंदे हन। उसने कहा ए सौदा लाया ए पत्ता लाया ए काम कर लै फिर आके उसनू आखे मैनू होर काम दस समझाउण वास्ते उदाहरणां हुंदियां हन। वो बड़ा दुखी होया आखण लगा काम इहनू केड़ा दसा काम तां सारे करवा लए हन
ਪੁੱਤਰੀ ਬੜੀ ਸਿਆਣੀ ਸੀ, ਆਖਣ ਲੱਗੀ ਪਿਤਾ ਜੀ ਵਿਹੜੇ ਦੇ ਵਿੱਚ ਇੱਕ ਬਾਂਸ ਗੱਡ ਦਿਓ, ਇਸ ਨੂੰ ਕਹੋ ਵੀ ਇਸ ਬਾਂਸ ਦੇ ਉੱਪਰ ਚੜੀ ਚੱਲ ਉਤਰੀ ਚੱਲ, ਚੜੀ ਚੱਲ ਉਤਰੀ ਚੱਲ, ਇਹੀ ਤੇਰਾ ਕੰਮ ਹੈ। ਇਹ ਮਨ ਨੂੰ ਵੀ ਕਿਸੇ ਨਾ ਕਿਸੇ ਆਰੇ ਲਾ ਹੀ ਛੱਡਣਾ ਚਾਹੀਦਾ ਹੈ। ਕਦੇ ਸੇਵਾ ਕਰਨ ਲੱਗ ਪਾਓ, ਕਦੇ ਸਿਮਰਨ ਕਰਨ ਲੱਗ ਪਾਓ, ਕਦੇ ਕਥਾ ਸੁਣਨ ਲੱਗ ਪਾਓ, ਕਦੇ ਨਿਤ ਨੇਮ ਕਰਨ ਲੱਗ ਪਾਓ, ਕਦੇ ਸਹਿਜ ਪਾਠ ਕਰਨ ਲੱਗ ਪਾਓ। ਮਾੜਾ ਜਿੰਨਾ ਵਿਹਲਾ ਕੀ ਹਟਿਆ, ਉਸੇ ਵਕਤ ਮਾੜੇ ਵਿਚਾਰ ਚੱਲਣੇ ਸ਼ੁਰੂ ਹੋ ਜਾਂਦੇ ਹਨ। ਇਸ ਨੂੰ ਵੀ ਕਿਸੇ ਨਾ ਕਿਸੇ ਕੰਮੇ ਲਾ ਹੀ ਛੱਡਣਾ ਚਾਹੀਦਾ ਹੈ। ਮਨ ਖੁੱਟ ਹਰ ਤੇਰਾ ਨਹੀਂ ਵਿਸਾਸ, ਤੂੰ ਮਹਾਂ ਉਦਮਾਦਾ, ਖਰਕਾ ਪੈਖਰ ਤਉ ਛੁੱਟੈ ਜੋ ਉੱਪਰ ਲਾਦਾ। ਕਹਿੰਦੇ ਗਧੇ ਦੇ ਉੱਪਰ ਵਜਨ ਲੱਦਿਆ ਹੋਵੇ ਤਾਂ ਹੀ ਸਹੀ ਚੱਲਦਾ ਹੈ, ਵਰਨਾ ਸਹੀ ਨਹੀਂ ਚੱਲਦਾ। ਮਨ ਰੂਪੀ ਗਧੇ ਦੇ ਉੱਪਰ ਵੀ ਭਜਨ ਸਿਮਰਨ ਦਾ ਮਾਲ ਛੱਟ ਜਿਹੜੀ ਹੈ ਨਾ, ਉਹ ਭਰ ਕੇ ਰੱਖਣੀ ਚਾਹੀਦੀ ਹੈ, ਲੱਦ ਕੇ ਰੱਖਣਾ ਚਾਹੀਦਾ ਹੈ। ਹਜ਼ੂਰ ਸੱਚੇ ਪਾਤਸ਼ਾਹ ਜੀ ਫਰਮਾ ਰਹੇ ਹਨ, ਰਸਨਾ ਹਰ ਸਾਦ ਲੱਗੇ ਸਹਿਜ ਸੁਭਾਏ। ਗੁਰਮੁਖਾਂ ਦਾ ਸੁਭਾਅ ਬਣ ਜਾਂਦਾ ਹੈ ਪਰਮਾਤਮਾ ਦਾ ਭਜਨ ਕਰਨਾ, ਸਿਮਰਨ ਕਰਨਾ, ਰਸਨਾ ਨੂੰ ਸੁਭਾਅ ਪੈ ਜਾਂਦਾ ਹੈ। ਨਿੰਦਕ ਨੂੰ ਨਿੰਦਾ ਦਾ ਸੁਭਾਅ ਬਣ ਜਾਂਦਾ ਹੈ, ਲੱਖ ਵਾਰੀ ਲੋਕ ਰੋਕੋ ਨਹੀਂ ਰੁਕੇਗਾ। ਗੁਰਮੁਖ ਨੂੰ ਪਰਮਾਤਮਾ ਦੇ ਭਜਨ ਕਰਨ ਦਾ ਸੁਭਾਅ ਪੈ ਜਾਂਦਾ ਹੈ, ਦਿਨੇ ਰਾਤ ਲੱਗੇ ਰਹਿੰਦੇ ਹਨ। ਜਦ ਕਹਿੰਦੇ ਰਸ ਆਉਣ ਲੱਗ ਪਵੇ ਉਦੋਂ ਸੁਭਾਅ ਪੈਂਦਾ ਹੈ, ਉਸ ਤੋਂ ਪਹਿਲਾਂ ਨਹੀਂ। ਨਿੰਦਕ ਨੂੰ ਰਸ ਆਉਂਦਾ ਹੈ ਨਾ ਨਿੰਦਿਆ ਦੇ ਵਿੱਚੋਂ, ਇਸ ਕਰਕੇ ਰੁਕਦਾ ਹੀ ਨਹੀਂ, ਆਪਣੀ ਜ਼ਬਾਨ ਨੂੰ ਰੋਕ ਹੀ ਨਹੀਂ ਪਾਉਂਦਾ। ਜਿੰਨਾ ਮਰਜ਼ੀ ਕੋਸ਼ਿਸ਼ ਕਰੇ ਨਹੀਂ ਬੋਲਣਾ, ਜ਼ਬਾਨ ਨਹੀਂ ਰੁਕੇਗੀ। ਜਦ ਗੁਰਮੁਖ ਦੀ ਰਸਨਾ ਨੂੰ ਪਰਮਾਤਮਾ ਦੇ ਨਾਮ ਦਾ ਰਸ ਆਉਣ ਲੱਗ ਪਵੇ, ਸਵਾਦ ਆਉਣ ਲੱਗ ਪਵੇ, ਆਨੰਦ ਬਣ ਲੱਗ ਪਵੇ, ਉਸ ਵਕਤ ਫਿਰ ਕਹਿੰਦੇ ਸੁਭਾਅ ਪੈ ਜਾਂਦਾ ਹੈ ਪਰਮਾਤਮਾ ਦੇ ਭਜਨ ਕਰਨ ਦਾ। ਆਨ ਰਸਾ ਜੇਤੇ ਤੈ ਚਾਖੇ, ਨਿਮਖ ਨ ਤ੍ਰਿਸ਼ਨਾ ਤੇਰੀ ਲਾਥੇ, ਹਰ ਰਸ ਕਾ ਤੂੰ ਚਾਖੇ ਸਾਧ, ਚਾਖਤ ਹੋਏ ਰਹੇ ਬਿਸਮਾਦ। ਪਰ ਕਹਿੰਦੇ ਸੁਭਾਵਕ ਹੀ ਸੁਭਾਅ ਬਣ ਜਾਂਦਾ ਹੈ ਗੁਰਮੁਖ ਦੀ ਰਸਨਾ ਨੂੰ, ਕਿਉਂਕਿ ਰਸਨਾ ਨੂੰ ਨਾਮ ਬਾਣੀ ਦਾ ਰਸ ਆ ਜਾਂਦਾ ਹੈ, ਨਾਮ ਬਾਣੀ ਦਾ ਸਵਾਦ ਆ ਜਾਂਦਾ ਹੈ। ਉਸ ਸਵਾਦ ਦੇ ਵਿੱਚ ਫਿਰ ਕਹਿੰਦੇ ਸਵਾਦ ਫਿਰ ਆਪੇ ਜਪਾਈ ਜਾਂਦਾ ਹੈ। ਭਾਈ ਵੀਰ ਸਿੰਘ ਜੀ ਨੇ ਵੀ ਲਿਖਿਆ ਹੈ ਗੁਰਮੁਖ ਸਿੱਖਿਆ ਦੇ ਵਿੱਚ, ਕਹਿੰਦੇ ਯੋਧੇ ਦਾ ਪਤਾ ਤਾਂ ਉਦੋਂ ਲੱਗਦਾ ਹੈ ਵੀ ਸਵਾਦ ਨਹੀਂ ਆ ਰਿਹਾ, ਫਿਰ ਵੀ ਜਪ ਰਿਹਾ ਹੈ, ਫਿਰ ਪਤਾ ਲੱਗਦਾ ਵੀ ਹੈ ਸੂਰਮਾ। ਸਵਾਦ ਨਹੀਂ ਆ ਰਿਹਾ, ਫਿਰ ਵੀ ਜਪ ਰਿਹਾ ਹੈ, ਫਿਰ ਵੀ ਮੋਰਚਾ ਲਾਇਆ ਹੋਇਆ ਹੈ। ਕਹਿੰਦੇ ਜਿਸ ਦਿਨ ਸਵਾਦ ਆ ਗਿਆ ਉਦੋਂ ਫਿਰ ਕੋਸ਼ਿਸ਼ ਨਹੀਂ ਕਰਨੀ ਪਵੇਗੀ, ਸਵਾਦ ਨੇ ਆਪ ਹੀ ਜਪਾਈ ਜਾਣਾ ਹੈ। ਫਿਰ ਨੇ ਗੁਰਮੁਖ ਦੀ ਰਸਨਾ ਜਿਹੜੀ ਹੈ ਕਹਿੰਦੇ ਸਵਾਦ ਦੇ ਵਿੱਚ ਲੱਗੀ ਹੋਈ ਆਪੇ ਜਪੀ ਜਾਂਦੀ ਹੈ। ਮਨ ਤ੍ਰਿਪਤਿਆ ਹਰ ਨਾਮ ਧਿਆਏ, ਗੁਰਮੁਖ ਦਾ ਜੋ ਮਨ ਹੈ ਉਹ ਤ੍ਰਿਪਤ ਹੋ ਜਾਂਦਾ ਹੈ ਪਰਮਾਤਮਾ ਦੇ ਨਾਮ ਨੇ ਧਿਆ ਕੇ, ਰੱਜ ਜਾਂਦਾ ਹੈ, ਸਾਰੀ ਤ੍ਰਿਸ਼ਨਾ ਜਿਹੜੀ ਹੈ ਉਹ ਚਲੀ ਜਾਂਦੀ ਹੈ, ਜੀਵਨ ਦੇ ਵਿੱਚ ਸਬਰ ਸੰਤੋਖ ਆ ਜਾਂਦਾ ਹੈ। ਤ੍ਰਿਸ਼ਨਾ ਬੁੱਝੈ ਹਰ ਕੈ ਨਾਮ, ਮਹਾ ਸੰਤੋਖ ਹੋਵੇ ਗੁਰ ਬਚਨੀ, ਪ੍ਰਭ ਸਿਓ ਲਾਗੈ ਪੂਰਨ ਧਿਆਨ। ਕਹਿੰਦੇ ਬੰਦੇ ਦੀਆਂ ਲੋੜਾਂ ਤਾਂ ਪੂਰੀਆਂ ਹੋ ਜਾਂਦੀਆਂ ਹਨ, ਖਾਣ ਨੂੰ ਮਿਲ ਜਾਂਦਾ ਹੈ, ਪਹਿਨਣ ਨੂੰ ਮਿਲ ਜਾਂਦਾ ਹੈ, ਰਹਿਣ ਨੂੰ ਮਿਲ ਜਾਂਦਾ ਹੈ, ਪਰ ਮਨ ਇਹੋ ਜਿਹਾ ਖੂਹ ਹੈ ਜਿਹੜਾ ਕਦੇ ਭਰਦਾ ਹੀ ਨਹੀਂ। ਹੋਰ ਚਾਹੀਦਾ ਹੈ, ਹੋਰ ਚਾਹੀਦਾ ਹੈ, ਇਸੇ ਪਾਸੇ ਹੀ ਲੱਗਾ ਰਹਿੰਦਾ ਹੈ। ਪਰ ਕਹਿੰਦੇ ਜੋ ਗੁਰਮੁਖ ਹਨ ਉਹ ਜਥਾ ਲਾਭ ਤਥਾ ਸੰਤੁਸ਼ਟ ਹੋ ਜਾਂਦੇ ਹਨ, ਪੈਸੇ ਦੇ ਪਿੱਛੇ ਦੌੜਦੇ ਨਹੀਂ ਹਨ, ਦੌੜ ਨਹੀਂ ਰਹਿੰਦੇ ਉਹਨਾਂ ਦੇ ਜੀਵਨ ਵਿੱਚ, ਤ੍ਰਿਪਤ ਹੋ ਜਾਂਦੇ ਹਨ, ਸੰਤੋਖੀ ਹੋ ਜਾਂਦੇ ਹਨ।
ਇਸ ਤਰ੍ਹਾਂ ਦਾ ਜੀਵਨ ਬਣ ਜਾਂਦਾ ਹੈ। ਸਦਾ ਸੁਖ ਸੱਚੈ ਸ਼ਬਦ ਵਿਚਾਰੇ, ਸੱਚੇ ਸ਼ਬਦ ਨੂੰ ਵਿਚਾਰ ਕੇ ਕਹਿੰਦੇ ਸਦਾ ਵਾਸਤੇ ਸੁਖ, ਸਦਾ ਵਾਸਤੇ ਜੀਵਨ ਦੇ ਵਿੱਚ ਆਨੰਦ ਬਣਿਆ ਰਹਿੰਦਾ ਹੈ। ਆਪਣੇ ਸਤਿਗੁਰ ਵਿਟਹੋ ਸਦਾ ਬਲਿਹਾਰੀ, ਆਪਣੇ ਗੁਰੂ ਤੋਂ ਸਦਾ ਵਾਸਤੇ ਬਲਿਹਾਰ ਜਾਂਦੇ ਹਨ, ਕੁਰਬਾਨ ਜਾਂਦੇ ਹਨ, ਸਦਕੇ ਜਾਂਦੇ ਹਨ, ਕੋਈ ਵੀ ਭੇਟਾ ਨਹੀਂ ਦਿੱਤੀ ਜਾ ਸਕਦੀ। ਸਤਿਗੁਰ ਦੀ ਪ੍ਰਸੰਨਤਾ ਸਿਰ ਵੱਟੇ ਵੀ ਮਿਲ ਜਾਵੇ ਤਾਂ ਵੀ ਸਸਤਾ ਹੀ ਸੌਦਾ ਹੈ। ਵਿਸ਼ਰਾਮ ਦੇ ਕੇ ਉਪਦੇਸ਼ ਕਰਦੇ ਹਨ। ਅੱਖੀ ਸੰਤੋਖੀਆ ਏਕ ਲਿਵਲਾਏ, ਜਦ ਕਹਿੰਦੇ ਇੱਕ ਵਾਹਿਗੁਰੂ ਜੀ ਦੇ ਵਿੱਚ ਸੁਰਤ ਜੁੜ ਜਾਂਦੀ ਹੈ, ਧਿਆਨ ਜੁੜ ਜਾਂਦਾ ਹੈ, ਧਿਆਨ ਦੀ ਲਿਵਲੀਨਤਾ ਹੋ ਜਾਂਦੀ ਹੈ, ਫਿਰ ਕਹਿੰਦੇ ਉਹਨਾਂ ਦੀਆਂ ਅੱਖਾਂ ਨੂੰ ਸੰਤੋਖ ਆ ਜਾਂਦਾ ਹੈ। ਅੱਖਾਂ ਵੀ ਸਬਰ ਸੰਤੋਖ ਦੇ ਵਿੱਚ ਆ ਜਾਂਦੀਆਂ ਹਨ। ਭਾਈ ਗੁਰਦਾਸ ਸਾਹਿਬ ਜੀ ਨੇ ਦੱਸੀ ਹੈ ਨਾ ਮਨਮੁਖ ਦੀ ਹਾਲਤ, ਅੱਖੀਂ ਵੇਖ ਨਾ ਰੱਜੀਆਂ ਬਹੁ ਰੰਗ ਤਮਾਸ਼ੇ, ਉਸਤਤ ਨਿੰਦਾ ਕੰਨ ਸੁਣ ਰੋਵਣ ਤੈ ਹਾਸੇ, ਸਾਦੀ ਜੀਵ ਨਾ ਰੱਜੀਆ ਕਰ ਭੋਗ ਬਿਲਾਸੇ, ਨੱਕ ਨਾ ਰੱਜਾ ਵਾਸ ਲੈ ਦੁਰਗੰਧ ਸਵਾਸੇ, ਰੱਜ ਨਾ ਕੋਈ ਜੀਵਿਆ ਕੂੜੇ ਪਰਵਾਸੇ, ਪੀਰ ਮੁਰੀਦਾਂ ਪਿਰਹੜੇ ਸੱਚੀ ਰਹਿ ਰਾਸੇ। ਅੱਖੀਅਨ ਕੋ ਸੰਤੋਖ ਪ੍ਰਭ ਦਰਸ਼ਨ, ਮਹਾਰਾਜ ਨੇ ਦੱਸਿਆ ਹੈ ਨਾ ਨਾਨਕ ਸੇ ਅੱਖੜੀਆਂ ਬਿਆਨ, ਜਿੰਨੀ ਡਿਸੰਦੋ ਮਾਂ ਪਿਰੀ, ਉਹ ਅੱਖਾਂ ਹੋਰ ਹਨ, ਅੰਤਰੀਵ ਅੱਖਾਂ ਹਨ, ਉਹ ਅੰਤਰੀਵ ਅੱਖਾਂ ਫਿਰ ਸਥੂਲ ਅੱਖਾਂ ਨੂੰ ਸਹਾਰਾ ਦੇ ਦਿੰਦੀਆਂ ਹਨ, ਇਹਨਾਂ ਨੂੰ ਵੀ ਸ਼ਾਂਤੀ ਆ ਜਾਂਦੀ ਹੈ, ਇਹ ਵੀ ਸੰਤੁਸ਼ਟ ਹੋ ਜਾਂਦੀਆਂ ਹਨ, ਇਹ ਵੀ ਸੰਤੋਖੀ ਹੋ ਜਾਂਦੀਆਂ ਹਨ, ਕਿਉਂਕਿ ਸਥੂਲ ਦਾ ਸੂਕਸ਼ਮ ਦੇ ਨਾਲ ਸੰਬੰਧ ਜੁੜਿਆ ਹੋਇਆ ਹੁੰਦਾ ਹੈ। ਇੱਕ ਸਥੂਲ ਕੰਨ ਹੁੰਦੇ ਹਨ, ਇੱਕ ਸੂਕਸ਼ਮ ਕੰਨ ਹੁੰਦੇ ਹਨ, ਜਦ ਸੂਕਸ਼ਮ ਕੰਨ ਖੁੱਲਦੇ ਹਨ ਅਨਹਦ ਸ਼ਬਦ ਸੁਣਨ ਲੱਗ ਪੈਂਦਾ ਹੈ, ਉਦੋਂ ਸਥੂਲ ਕੰਨ ਬੰਦ ਹੋ ਜਾਂਦੇ ਹਨ, ਪਰ ਜੋ ਸ਼ਬਦ ਸੁਣ ਲੈਂਦਾ ਹੈ ਫਿਰ ਨਿੰਦਿਆ ਚੁਗਲੀ ਤੋਂ ਕਿਨਾਰਾ ਕਰ ਜਾਂਦਾ ਹੈ, ਉਹਨਾਂ ਦੇ ਵਿੱਚ ਫਿਰ ਰਸ ਨਹੀਂ ਰਹਿ ਜਾਂਦਾ। ਇਸੇ ਤਰ੍ਹਾਂ ਇੱਕ ਸਥੂਲ ਅੱਖਾਂ ਹੁੰਦੀਆਂ ਹਨ, ਇੱਕ ਸੂਕਸ਼ਮ ਅੱਖਾਂ ਹੁੰਦੀਆਂ ਹਨ, ਜਿਨ੍ਹਾਂ ਨੂੰ ਸੂਕਸ਼ਮ ਅੱਖਾਂ ਪ੍ਰਾਪਤ ਹੋ ਗਈਆਂ ਉਹਨਾਂ ਦੀਆਂ ਸਥੂਲ ਅੱਖਾਂ ਵੀ ਫਿਰ ਮਹਾਨ ਹੋ ਜਾਂਦੀਆਂ ਹਨ। ਮਹਾਰਾਜ ਜੀ ਫਰਮਾਉਂਦੇ ਹਨ ਕਿ ਅੱਖਾਂ ਨੂੰ ਫਿਰ ਸੰਤੋਖ ਆ ਜਾਂਦਾ ਹੈ, ਇੱਕ ਵਾਹਿਗੁਰੂ ਦੇ ਵਿੱਚ ਧਿਆਨ ਲਗਾ ਕੇ, ਸ਼ਬਦ ਦੇ ਵਿੱਚ ਧਿਆਨ ਲਗਾ ਕੇ। ਮਨ ਸੰਤੋਖਿਆ ਦੂਜਾ ਭਾਉ ਗਵਾਏ, ਮਨ ਨੂੰ ਵੀ ਸੰਤੋਖ ਆ ਜਾਂਦਾ ਹੈ, ਸਬਰ ਆ ਜਾਂਦਾ ਹੈ, ਸੰਤੁਸ਼ਟੀ ਆ ਜਾਂਦੀ ਹੈ, ਜਦ ਕਹਿੰਦੇ ਦਵੈਤ ਭਾਵਨਾ ਨੂੰ ਗਵਾ ਦਿੱਤਾ ਜਾਂਦਾ ਹੈ, ਜਦ ਹੋਰਨਾਂ ਦੇ ਨਾਲ ਕੋਈ ਲਗਾਓ ਨਹੀਂ ਰਹਿ ਜਾਂਦਾ, ਭਾਵੇਂ ਰਹਿੰਦੇ ਹਨ ਸੰਸਾਰ ਦੇ ਵਿੱਚ ਪਰ ਲਗਾਓ ਨਹੀਂ ਹੁੰਦਾ, ਲਗਾਓ ਤੋਂ ਰਹਿਤ ਜੀਵਨ ਪ੍ਰਾਪਤ ਹੋ ਜਾਂਦਾ ਹੈ, ਇਸ ਕਰਕੇ ਮਨ ਨੂੰ ਸੰਤੁਸ਼ਟੀ ਆ ਜਾਂਦੀ ਹੈ। ਖਸਮ ਛੋੜ ਦੂਜੇ ਲੱਗੇ ਡੁੱਬੇ ਸੇਵਣ ਜਾ ਰਿਹਾ, ਸਤਿਗੁਰੂ ਹੈ ਬੋਏ ਥਾ ਵਿਰਲੇ ਕਿਨੇ ਵਿਚਾਰਿਆ, ਕਰ ਕਿਰਪਾ ਪਾਰ ਉਤਾਰਿਆ। ਉਹ ਕਹਿੰਦੇ ਫਿਰ ਮਨ ਨੂੰ ਵੀ ਸੰਤੋਖ ਆ ਜਾਂਦਾ ਹੈ, ਦੂਸਰਿਆਂ ਦੇ ਵਿੱਚ ਰਹਿ ਕੇ ਨਿਰਲੇਪ ਰਹਿੰਦੇ ਹਨ। ਦੇਹ ਸਰੀਰ ਸੁਖ ਹੋਵੇ ਸ਼ਬਦ ਹਰ ਨਾਏ, ਫਿਰ ਦੋ ਸਰੀਰਾਂ ਦਾ ਜ਼ਿਕਰ ਕਰਦੇ ਹਨ, ਇੱਕ ਨੂੰ ਦੇਹ ਆਖਦੇ ਹਨ, ਇੱਕ ਨੂੰ ਸਰੀਰ ਆਖਦੇ ਹਨ। ਦੇਹ ਤੋਂ ਭਾਵ ਹੈ ਸਥੂਲ ਸਰੀਰ ਅਤੇ ਸਰੀਰ ਤੋਂ ਭਾਵ ਹੈ ਸੂਕਸ਼ਮ ਸਰੀਰ। ਜਦ ਕਹਿੰਦੇ ਗੁਰਮੁਖ ਦਾ ਸੂਕਸ਼ਮ ਸਰੀਰ ਪਰਮਾਤਮਾ ਦੇ ਮਿਲਾਪ ਨੂੰ ਹਾਸਲ ਕਰ ਲੈਂਦਾ ਹੈ, ਸਪਰਸ਼ਤਾ ਨੂੰ ਪ੍ਰਾਪਤ ਕਰ ਲੈਂਦਾ ਹੈ, ਉਸ ਵਕਤ ਫਿਰ ਕਹਿੰਦੇ ਸਥੂਲ ਸਰੀਰ ਨੂੰ ਵੀ ਧੀਰ ਜਾ ਜਾਂਦੀ ਹੈ, ਇਹ ਵੀ ਸੰਤੋਖੀ ਹੋ ਜਾਂਦਾ ਹੈ, ਇਸ ਨੂੰ ਵੀ ਸੰਤੁਸ਼ਟੀ ਆ ਜਾਂਦੀ ਹੈ। ਜਦ ਸ਼ਬਦ ਦੇ ਨਾਲ ਕੋਈ ਜੁੜਦਾ ਹੈ, ਨਾਮ ਦੇ ਨਾਲ ਜੁੜਦਾ ਹੈ, ਨਾਮ ਪਰਮਲ ਹਿਰਦਾ ਰਹਿਆ ਸਮਾਏ, ਨਾਸ਼ਕਾਂ ਨੂੰ ਵੀ ਸੰਤੁਸ਼ਟੀ ਆ ਜਾਂਦੀ ਹੈ, ਕਿਉਂਕਿ ਕਹਿੰਦੇ ਉਹਨਾਂ ਨੂੰ ਅੰਦਰੋਂ ਹੀ ਆਤਮਕ ਸੁਗੰਧੀ ਦੀ ਪ੍ਰਾਪਤੀ ਹੋ ਜਾਂਦੀ ਹੈ। ਭਾਈ ਵੀਰ ਸਿੰਘ ਜੀ ਇੱਕ ਦਿਨ ਲੰਘ ਰਹੇ ਸਨ,
ਕਿਸੇ ਗੁਰਮੁਖ ਨੇ ਪੁੱਛਿਆ ਕਿ ਮਹਾਂ ਪੁਰਸ਼ੋ ਤੁਸੀਂ ਵੀ ਇਹ ਸੈਂਟ ਵਗੈਰਾ ਲਾ ਲੈਂਦੇ ਹੋ, ਖੁਸ਼ਬੂ ਲਾ ਲੈਂਦੇ ਹੋ? ਭਾਈ ਵੀਰ ਸਿੰਘ ਜੀ ਆਖਣ ਲੱਗੇ ਵੀ ਉਹ ਸੈਂਟ ਨਹੀਂ ਹੈ ਜਿਹੜਾ ਤੁਸੀਂ ਸਮਝ ਰਹੇ ਹੋ, ਇਹ ਨਾਮ ਦੀ ਸੁਗੰਧੀ ਹੈ। ਸੰਸਾਰ ਦੀਵਾਨਾ ਹੋਇਆ ਫਿਰਦਾ ਹੈ ਬਾਹਰ ਦੀਆਂ ਸੁਗੰਧੀਆਂ ਤੋਂ, ਪਰ ਜਦ ਕਿਸੇ ਭਾਗਾਂ ਵਾਲੇ ਨੂੰ ਅੰਦਰੋਂ ਨਾਮ ਦੀ ਸੁਗੰਧੀ ਪ੍ਰਾਪਤ ਹੋ ਜਾਂਦੀ ਹੈ, ਦੁਨੀਆਂ ਦੀਆਂ ਸੁਗੰਧੀਆਂ ਪਾਸਕੂ ਵੀ ਨਹੀਂ ਹਨ, ਕੁਝ ਵੀ ਨਹੀਂ ਹਨ। ਨਾਮ ਪਰਮਲ ਹਿਰਦੇ ਰਹਿਆ ਸਮਾਏ, ਨਾਮ ਰੂਪੀ ਜਿਹੜੀ ਸੁਗੰਧੀ ਹੈ ਇਹ ਕਹਿੰਦੇ ਹਿਰਦੇ ਦੇ ਵਿੱਚ ਸਮਾ ਜਾਂਦੀ ਹੈ। ਨਾਨਕ ਮਸਤਕ ਜਿਸ ਵੜ ਭਾਗ। ਸਤਿਗੁਰੂ ਅਮਰਦਾਸ ਮਹਾਰਾਜ ਜੀ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਮੋਹਰ ਛਾਪ ਹੇਠ ਫਰਮਾਉਂਦੇ ਹਨ ਕਿ ਜਿਨ੍ਹਾਂ ਦੇ ਮਸਤਕ ਦੇ ਵੱਡੇ ਭਾਗ ਹਨ, ਗੁਰ ਕੀ ਬਾਣੀ ਸਹਿਜ ਬੈਰਾਗ, ਉਹਨਾਂ ਨੂੰ ਗੁਰੂ ਦੀ ਬਾਣੀ ਦੁਆਰਾ ਸਤਿਗੁਰਾਂ ਦੇ ਬਚਨਾਂ ਦੁਆਰਾ ਕਹਿੰਦੇ ਸਹਿਜ ਬੈਰਾਗ ਦੀ ਪ੍ਰਾਪਤੀ ਹੋ ਜਾਂਦੀ ਹੈ। ਦੋ ਤਰ੍ਹਾਂ ਦਾ ਬੈਰਾਗ ਹੈ, ਇੱਕ ਤਾਂ ਹੈ ਹੱਠ ਬੈਰਾਗ, ਜਿਹੜਾ ਪਰਿਵਾਰ ਦਾ ਤਿਆਗ ਕਰ ਦੇਣਾ, ਘਰ ਬਾਹਰ ਦਾ ਤਿਆਗ ਕਰ ਦੇਣਾ, ਬਾਲ ਬੱਚਿਆਂ ਦਾ ਤਿਆਗ ਕਰ ਦੇਣਾ। ਪਰ ਇੱਥੇ ਸਤਿਗੁਰੂ ਜੀ ਸਮਝਾਉਂਦੇ ਹਨ ਬਾਣੀ ਪੜ੍ਹਨ ਵਾਲਿਆਂ ਨੂੰ, ਬਾਣੀ ਸੁਣਨ ਵਾਲਿਆਂ ਨੂੰ, ਗੁਰੂ ਦੇ ਉਪਦੇਸ਼ਾਂ ਨੂੰ ਕਮਾਉਣ ਵਾਲਿਆਂ ਨੂੰ ਸਹਿਜ ਬੈਰਾਗ ਦੀ ਪ੍ਰਾਪਤੀ ਹੁੰਦੀ ਹੈ। ਕੁਝ ਵੀ ਨਹੀਂ ਛੱਡਣਾ ਪੈਂਦਾ, ਸਾਰਾ ਕੁਝ ਦੇ ਵਿੱਚ ਰਹਿ ਕੇ ਹੀ ਪਰਮਾਤਮਾ ਦੀ ਪ੍ਰਾਪਤੀ ਹੋ ਜਾਂਦੀ ਹੈ। ਇਹੀ ਤਾਂ ਮੇਰੇ ਸਤਿਗੁਰ ਦੀ ਵਡਿਆਈ ਹੈ। ਸਤਿਗੁਰ ਕੀ ਐਸੀ ਵਡਿਆਈ, ਪੁੱਤਰ ਕਲੱਤਰ ਵਿੱਚੇ ਗਤ ਪਾਈ, ਪਰਿਵਾਰ ਦੇ ਵਿੱਚ ਰਹਿ ਕੇ ਹੀ ਗੁਰਮੁਖ ਨਿਰੰਕਾਰ ਨੂੰ ਪ੍ਰਾਪਤ ਕਰ ਲੈਂਦੇ ਹਨ। ਆਓ ਸਾਧ ਸੰਗਤ ਜੀ, ਜੋ ਲੜੀਵਾਰ ਸ਼ਬਦ ਹੈ ਉਸ ਦੇ ਵੀ ਜੋ ਅਖਰੀ ਅਰਥ ਹਨ ਆਪਾਂ ਸਰਵਣ ਕਰੀਏ ਜੀ। ਟੋਡੇ ਮਹੱਲਾ ਪੰਜਵਾ। ਟੋਡੀ ਰਾਗ ਦੇ ਵਿੱਚ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਫਰਮਾਉਂਦੇ ਹਨ, ਹਰ ਹਰ ਚਰਨ ਹਿਰਦੈ ਉਰ ਧਾਰੇ। ਹਰੇ ਹਰੇ ਵਾਹਿਗੁਰੂ ਦੇ ਨਾਮ ਰੂਪੀ ਚਰਨ, ਕਹਿੰਦੇ ਜਿਨ੍ਹਾਂ ਨੇ ਆਪਣੇ ਹਿਰਦੇ ਦੇ ਵਿੱਚ ਧਾਰਨ ਕਰ ਲਏ, ਪਰਮਾਤਮਾ ਦੇ ਨਾਮ ਨੂੰ ਆਪਣੇ ਹਿਰਦੇ ਦੇ ਵਿੱਚ ਜਿਨ੍ਹਾਂ ਨੇ ਧਾਰਨ ਕਰ ਲਿਆ। ਕਿਉਂਕਿ ਸਾਧ ਸੰਗਤ ਜੀ, ਇੱਕ ਤਾਂ ਪਰਮਾਤਮਾ ਦਾ ਸਰਗੁਣ ਸਰੂਪ ਹੈ, ਇੱਕ ਨਿਰਗੁਣ ਸਰੂਪ ਹੈ। ਭਾਵੇਂ ਮੂਲ ਰੂਪ ਦੇ ਵਿੱਚ ਜਿਹੜੇ ਗੁਰੂ ਘਰ ਦੇ ਸਿਧਾਂਤ ਹਨ ਉਹ ਆਪਾਂ ਸ਼ਬਦ ਦੇ ਨਾਲ ਹੀ ਜੁੜਨਾ ਹੈ, ਸ਼ਬਦ ਰੂਪੀ ਚਰਨ ਹੀ ਆਪਣੇ ਹਿਰਦੇ ਦੇ ਵਿੱਚ ਵਸਾਉਣੇ ਹਨ। ਕੋਈ ਸਾਧੂ ਮਹਾਤਮਾ ਗੁਰੂ ਘਰ ਦੇ ਸਿਧਾਂਤ ਨੂੰ ਬਦਲ ਨਹੀਂ ਸਕਦਾ, ਕਿਉਂਕਿ ਜਿਹੜੇ ਅਰਥ ਭਾਈ ਗੁਰਦਾਸ ਸਾਹਿਬ ਜੀ ਨੇ ਸਤਿਗੁਰ ਦੀ ਬਾਣੀ ਦੇ ਕਰ ਦਿੱਤੇ ਹਨ ਉਹ ਕੋਈ ਨਹੀਂ ਕਰ ਸਕਦਾ। ਭਾਈ ਗੁਰਦਾਸ ਸਾਹਿਬ ਜੀ ਦੇ ਬਚਨ ਹਨ, ਗੁਰ ਮੂਰਤ ਗੁਰ ਸ਼ਬਦ ਹੈ। ਬਈ ਗੁਰੂ ਦੀ ਮੂਰਤ ਕਿਹੜੀ ਹੈ? ਭਾਈ ਸਾਹਿਬ ਜੀ ਕਹਿੰਦੇ ਗੁਰੂ ਦਾ ਸ਼ਬਦ ਗੁਰੂ ਦੀ ਮੂਰਤ ਹੈ। ਪਰ ਸਾਧ ਸੰਗਤ ਜੀ, ਸਿੱਖ ਨੂੰ ਆਪਣਾ ਹਿਰਦਾ ਜਿਹੜਾ ਹੈ ਨਾ ਥੋੜਾ ਵਿਸ਼ਾਲ ਵੀ ਬਣਾਉਣਾ ਚਾਹੀਦਾ ਹੈ। ਐਸੇ ਐਸੇ ਗੁਰਸਿੱਖ ਸਾਧੂ ਮਹਾਤਮਾ ਹੋਏ ਜਿਨ੍ਹਾਂ ਨੇ ਸਰਗੁਣ ਦੀ ਵੀ ਉਪਾਸ਼ਨਾ ਕੀਤੀ, ਬਾਅਦ ਵਿੱਚ ਸਰਗੁਣ ਨਿਰਗੁਣ ਇੱਕ ਹੀ ਹੋ ਜਾਂਦਾ ਹੈ, ਬਾਅਦ ਵਿੱਚ ਕੋਈ ਫਰਕ ਨਹੀਂ ਰਹਿ ਜਾਂਦਾ। ਜਿਵੇਂ ਇੱਕ ਦੋ ਪ੍ਰਮਾਣ, ਭਾਈ ਗੋਂਦਾ ਜੀ ਸ੍ਰੀ ਗੁਰੂ ਹਰਿ ਰਾਇ ਸਾਹਿਬ ਜੀ ਦੇ ਚਰਨ ਆਪਣੇ ਹਿਰਦੇ ਦੇ ਵਿੱਚ ਵਸਾਉਂਦੇ ਹਨ, ਸਤਿਗੁਰਾਂ ਦੇ ਚਰਨਾਂ ਦਾ ਧਿਆਨ ਧਰਦੇ ਹਨ, ਕਾਬਲ ਦੇ ਵਿੱਚ ਪ੍ਰਚਾਰ ਕਰਨ ਵਾਸਤੇ ਜਾਂਦੇ ਹਨ, ਇੱਧਰ ਸ੍ਰੀ ਕੀਰਤਪੁਰ ਸਾਹਿਬ ਜੀ ਦੀ ਧਰਤੀ ਤੇ ਗੁਰਸਿੱਖ ਲੰਗਰ ਪ੍ਰਸ਼ਾਦ ਲੈ ਕੇ ਆਉਂਦੇ ਹਨ, ਸਤਿਗੁਰੂ ਜੀ ਸਮਾਧੀ ਸਥੇਤੀ ਬੈਠੇ ਰਹਿੰਦੇ ਹਨ। ਜਦ ਸਮਾਧੀ ਤੋਂ ਉਥਾਨ ਹੋਏ ਆਖਣ ਲੱਗੇ ਮਹਾਰਾਜ ਕੀ ਕਾਰਨ ਅੱਜ ਇੰਨਾ ਵੱਡਾ ਦਿਨ ਚੜ੍ਹ ਆਇਆ? ਆਖਣ ਲੱਗੇ ਭਾਈ ਗੋਂਦਾ ਜੀ ਨੇ ਸਾਡੇ ਚਰਨ ਪਕੜੇ ਹੋਏ ਸਨ। ਸਥੂਲ ਚਰਨਾਂ ਦੀ ਵੀ ਮਹਾਨਤਾ ਹੈ, ਹਿਰਦਾ ਥੋੜਾ ਵਿਸ਼ਾਲ ਬਣਾ ਕੇ ਰੱਖਣਾ ਚਾਹੀਦਾ ਹੈ।
थोड़ा नहीं बना के रखना, साडा इतिहास है सामने। धन दसवें पातशाह श्री गुरु गोबिंद सिंह साहब जी महाराज के एक श्रद्धालु प्रेमी सन देवी चंद, क्योंकि सतगुर सभना दे सांझे हन ना, ये नहीं सिख आखे भी मेरे ही गुरु हन बाकियां दे, नहीं। जिहड़ा भी गुरु दे नाल प्यार करे सतगुर उसे दी लाज रखदे हन। भीम चंद दा नौकर सी देवी चंद, सतगुरां दे दरबार दे विच आया, सतगुरां दे दरबार तो ऐसा प्रभावित होया गुरु गोबिंद सिंह महाराज जी दे चरणां नूं अपने हिरदे दे विच वसा लिया। भीम चंद दे कोल गया, बड़ी उपमा कीती सतगुरां दे दरबार दी, कहिंदे गुरु गोबिंद सिंह महाराज वर्गा होर कोई नहीं। जिवें आपां भाई नंद लाल जी दे वचन पढ़दे हाँ, नासरो मनसूर गुर गोबिंद सिंह, एज दी मनजूर गुर गोबिंद सिंह, हक रा गंजूर गुर गोबिंद सिंह, जुमला फैजे नूर गुर गोबिंद सिंह, हक हक आगा गुर गोबिंद सिंह, शाहे शाहन शाह गुर गोबिंद सिंह। ओ भीम चंदा तू केड़ी छोटी जी एवें रजवाड़ा बन के माण करी फिरदा है, गुरु गोबिंद सिंह महाराज बादशाहां दे बादशाह हन। भीम चंद नूं बड़ा गुस्सा आया, आखण लगा नौकर तू मेरा सिफतां गुरु गोबिंद सिंह दियां करदा है। देवी चंद दियां अखां दे विच सिलाईयां फरवा दित्तियां गर्म करके, पहाड़ी दे उपरों सुट दिता। पर जिस वक्त रिड़दा खिड़दा सतगुरां दे चरणां दे विच गया ना गुरु गोबिंद सिंह महाराज जी दे दरबार दे विच आनंदपुर साहब जी दी पावन धरती ते, की देखदा है सतगुरां ने अपने चरणां दे उपर पट्टियां लपेटियां होईयां हन। महाराज ये की कौतक, देवी चंदा तू साडे चरणां दा ध्यान धरिया सी ना, ये सलाइया तेरिया अखां दे विच नहीं वजिया, ये साडे चरणां दे विच वजिया हन। उस तों बाद भी बहुत सारे साधु महात्मा होए हन सिख जगत दे विच, जिन्हां ने गुरु नूं परमेशर रूप जाण के सतगुरां दे चरणां दा ध्यान धरिया, बहुत सारे होए हन। तो हजूर सच्चे पातशाह जी फरमा रहे हन कि उस वाहिगुरु दे जिहड़े निर्गुण रूप नाम रूपी चरण हन हिरदे दे विच धारण कीते, सिमर स्वामी सतगुर अपना कारज सफल हमारे। ओ स्वामी सतगुरु जो परमेशर रूप है उसनु सिमर के उसनु याद करके कहिंदे साडे सारे कारज जिहड़े हन ओ सफले हो गए, सारे कार्य पूरे हो गए हैं, क्योंकि गुरु परमेशर दा प्रतख स्वरूप है। भावना दे विच आके जिवें भाई गुरदास साहब जी दे बचन हैं, रोम रोम कोट ब्रह्मांड को निवास जास, मानसो तार तार दर्श दिखाए हैं। कहिंदे भुलेखा केड़ी गल दा है, जिस दे रोम रोम दे विच कई ब्रह्मांड हैं, ਉਹੀ ਤਾਂ ਗੁਰੂ ਨਾਨਕ ਹੈ, ਉਹੀ ਤਾਂ ਦਸੇ ਪਾਤਸ਼ਾਹੀਆਂ ਹਨ, ਉਹੀ ਤਾਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਹਨ, ਫਰਕ ਕਿਹੜੀ ਗੱਲ ਦਾ ਹੈ। ਕਹਿੰਦੇ ਗੁਰੂ ਨੂੰ ਪਰਮੇਸ਼ਰ ਰੂਪ ਜਾਣ ਕੇ ਜਿਨ੍ਹਾਂ ਨੇ ਉਸ ਦੀ ਆਰਾਧਨਾ ਕੀਤੀ, ਉਸ ਦੇ ਬਚਨਾਂ ਨੂੰ ਮੰਨਿਆ, ਕਹਿੰਦੇ ਸਾਰੇ ਕਾਰਜ ਸੰਪੰਨ ਹੋ ਗਏ। ਰਹਾਓ ਵਿਸ਼ਰਾਮ ਦੇ ਕੇ ਉਪਦੇਸ਼ ਕਰਦੇ ਹਨ, ਪੁੰਨ ਦਾਨ ਪੂਜਾ ਪਰਮੇਸ਼ੁਰ ਹਰ ਕੀਰਤ ਤਤ ਵਿਚਾਰੇ। ਪਰਮਾਤਮਾ ਦੀ ਕੀਰਤੀ ਕਰਨੀ ਹੈ, ਪਰਮਾਤਮਾ ਦਾ ਜਸ ਕਰਨਾ ਹੈ, ਕਹਿੰਦੇ ਸਾਰੇ ਕਰਮਾਂ ਦੇ ਨਾਲੋਂ ਉੱਤਮ ਕਰਮ ਹੈ, ਹਰ ਕੀਰਤ ਸਾਧ ਸੰਗਤ ਹੈ, ਸਿਰ ਕਰਮਨ ਕੈ ਕਰਮਾ ਕਹੋ ਨਾਨਕ ਤਿਸ ਭਇਓ ਪ੍ਰਾਪਤ, ਜਿਸ ਪੁਰਬ ਲਿਖੇ ਕਾ ਲੈਣਾ। ਲੱਖਾਂ ਲੋਕ ਤੁਰੇ ਫਿਰਦੇ ਹੋਣਗੇ ਸੜਕਾਂ ਤੇ,
ਪਰ ਤੁਹਾਨੂੰ ਤੁਹਾਡੇ ਕੋਈ ਭਾਗ ਹਨ ਜਿਹੜੇ ਸੰਗਤ ਦੇ ਵਿੱਚ ਲੈ ਆਏ ਹਨ। ਭਾਗਾਂ ਤੋਂ ਬਿਨਾਂ ਨਹੀਂ, ਬਿਨ ਭਾਗਾਂ ਸਤਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀ ਜੈ ਜੀਉ। ਪੁੰਨ ਕਰਨੇ, ਦਾਨ ਕਰਨੇ, ਅਨੇਕਾਂ ਕਰਮ ਕਰਨੇ ਜਿਹੜੇ ਹਨ, ਕਹਿੰਦੇ ਪਰਮੇਸ਼ਰ ਦੀ ਪੂਜਾ ਜਿਹੜੀ ਹੈ ਨਾ, ਅਸਲ ਦੇ ਵਿੱਚ ਵਾਹਿਗੁਰੂ ਦੀ ਕੀਰਤੀ, ਇਹੀ ਅਸਲ ਪੂਜਾ ਹੈ। ਸਾਰੇ ਕਰਮਾਂ ਦੇ ਨਾਲੋਂ ਸ੍ਰੇਸ਼ਟ ਕਰਮ ਹੈ। ਗੁਣ ਗਾਵਤ ਅਤੁੱਲ ਸੁਖ ਪਾਇਆ, ਠਾਕੁਰ ਆਗਮ ਅਪਾਰੇ। ਠਾਕੁਰ ਹੈ ਜਿਸ ਦੀ ਗਮਤਾ ਨਹੀਂ ਪ੍ਰਾਪਤ ਕੀਤੀ ਜਾ ਸਕਦੀ ਸਥੂਲ ਇੰਦਰੀਆਂ ਦੇ ਨਾਲ, ਜੋ ਅਪਾਰ ਹੈ, ਪਾਰਾਵਾਰ ਤੋਂ ਰਹਿਤ ਹੈ। ਕਹਿੰਦੇ ਉਸ ਵਾਹਿਗੁਰੂ ਦਾ ਸਿਮਰਨ ਕਰਕੇ ਉਸ ਦੇ ਗੁਣਾਂ ਨੂੰ ਗਾ ਕੇ ਕੀ ਮਿਲਦਾ ਹੈ? ਸਤਿਗੁਰੂ ਜੀ ਫਰਮਾਉਂਦੇ ਹਨ ਕਿ ਅਤੁੱਲ ਸੁੱਖ ਦੀ ਪ੍ਰਾਪਤੀ ਹੁੰਦੀ ਹੈ, ਜਿਹੜੇ ਸੁੱਖ ਨੂੰ ਕਿਸੇ ਤੱਕੜੀ ਦੇ ਸ਼ਾਬੇ ਦੇ ਵਿੱਚ ਪਾ ਕੇ ਤੋਲਿਆ ਹੀ ਨਹੀਂ ਜਾ ਸਕਦਾ, ਜਿਸ ਦੀ ਕੀਮਤ ਹੀ ਨਹੀਂ ਪਾਈ ਜਾ ਸਕਦੀ। ਇੰਨਾ ਵੱਡਾ ਆਤਮਕ ਸੁੱਖ ਜਿਹੜਾ ਹੈ ਉਹ ਗੁਰਮੁਖਾਂ ਨੂੰ ਨਸੀਬ ਹੁੰਦਾ ਹੈ। ਜੋ ਜਨ ਪਾਰ ਬ੍ਰਹਮ ਆਪਣੇ ਕੀਨੇ, ਤਿੰਨ ਕਾ ਬਾਹੁਰ ਕਾਸ਼ ਨਾ ਵਿਚਾਰੇ। ਜੀਵਨ ਦੇ ਵਿੱਚ ਚੱਲਦਿਆਂ ਹੋਇਆਂ, ਵਿਚਰਦਿਆਂ ਹੋਇਆਂ ਕਈ ਤਰ੍ਹਾਂ ਦੇ ਉਤਰਾਅ ਚੜਾਅ ਆਉਂਦੇ ਰਹਿੰਦੇ ਹਨ। ਮਨੁੱਖ ਭੁੱਲਦਾ ਵੀ ਰਹਿੰਦਾ ਹੈ, ਗਲਤੀਆਂ ਵੀ ਹੁੰਦੀਆਂ ਹਨ, ਪਰ ਜਦ ਮਾਲਕ ਮਿਹਰ ਦੇ ਘਰ ਦੇ ਵਿੱਚ ਆਉਂਦੇ ਹਨ ਫਿਰ ਲੇਖਾ ਜੋਖਾ ਕਰਦੇ ਹੀ ਨਹੀਂ ਬਿਲਕੁਲ ਵੀ, ਕਿਉਂਕਿ ਜੇ ਉਹ ਲੇਖਾ ਜੋਖਾ ਕਰਨ ਸੰਸਾਰ ਦੇ ਵਿੱਚ ਇੱਕ ਬੰਦੇ ਦੀ ਵੀ ਕਲਿਆਣ ਨਾ ਹੋਵੇ। ਗਲਤੀਆਂ ਸਭ ਦੇ ਕੋਲੋਂ ਹੁੰਦੀਆਂ ਹਨ। ਲੇਖੇ ਕਤੇ ਨਾ ਛੂਟੀਐ, ਖਿੰਨ ਖਿੰਨ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਕਹਿੰਦੀ ਇਸ ਕਰਕੇ ਉਹ ਵਾਹਿਗੁਰੂ ਫਿਰ ਜਦ ਮਿਹਰ ਦੇ ਘਰ ਦੇ ਵਿੱਚ ਆਉਂਦੇ ਹਨ, ਲੇਖਾ ਜੋਖਾ ਨਹੀਂ ਵਿਚਾਰਦੇ, ਹਿਸਾਬ ਕਿਤਾਬ ਦੇ ਵਿੱਚ ਨਹੀਂ ਪੈਂਦੇ, ਫਿਰ ਮਿਹਰ ਕਰਕੇ ਨਿਹਾਲ ਕਰ ਦਿੰਦੇ ਹਨ। ਨਾਮ ਰਤਨ ਸੁਣ ਜਪ ਜਪ ਜੀਵਾ, ਹਰ ਨਾਨਕ ਕੰਠ ਮਜਾਰੇ। ਨਾਮ ਰੂਪੀ ਰਤਨ ਸੁਣ ਸੁਣ ਕੇ, ਜਪ ਜਪ ਕੇ, ਸਤਿਗੁਰੂ ਜੀ ਕਹਿੰਦੇ ਆਤਮਕ ਜੀਵਨ ਦੀ ਪ੍ਰਾਪਤੀ ਹੁੰਦੀ ਹੈ ਇਸ ਨਾਮ ਰੂਪੀ ਰਤਨ ਨੂੰ। ਮਹਾਰਾਜ ਜੀ ਕਹਿੰਦੇ ਅਸੀਂ ਆਪਣੇ ਕੰਠ ਦੇ ਵਿੱਚ, ਆਪਣੇ ਗਲੇ ਦੇ ਵਿੱਚ ਪਰੋ ਲਿਆ ਹੈ, ਇਸ ਨੂੰ ਆਪਣੇ ਕੰਠ ਦੇ ਵਿੱਚ ਧਾਰਨ ਕਰ ਲਿਆ ਹੈ। ਸੋ ਸਾਧ ਸੰਗਤ ਜੀ, ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਇਸ ਪਾਵਨ ਸ਼ਬਦ ਦੇ ਅੰਦਰ ਗੁਰੂ ਦੀ ਮੂਰਤ ਜੋ ਹੈ, ਪ੍ਰਤੱਖ ਪਰਮੇਸ਼ਰ ਦਾ ਜੋ ਸ਼ਬਦ ਹੈ, ਪਰਮਾਤਮਾ ਦੀ ਮੂਰਤ, ਉਸ ਦਾ ਜ਼ਿਕਰ ਕੀਤਾ ਹੈ। ਸ਼ਬਦ ਦਾ ਅਭਿਆਸ ਕਰਨਾ, ਦੋ ਤਰ੍ਹਾਂ ਦਾ ਸਰੂਪ ਹੈ, ਇੱਕ ਸਰਗੁਣ ਹੈ, ਇੱਕ ਨਿਰਗੁਣ ਹੈ। ਸਰਗੁਣ ਆਪ ਨਿਰਗੁਣ ਵੀ ਉਹੀ, ਔਰ ਜਿਹੜਾ ਮੂਲ ਸਿਧਾਂਤ ਹੈ ਨਾ ਸਾਧ ਸੰਗਤ ਜੀ, ਉਸਨੂੰ ਤਾਂ ਕੋਈ ਵੀ ਬਦਲਾ ਨਹੀਂ ਨਾ ਸਕਦਾ, ਭਾਵੇਂ ਕੋਈ ਵੀ ਉੱਠ ਕੇ ਆਖੇ, ਜਿੰਨਾ ਮਰਜ਼ੀ ਉੱਚ ਕੋਟੀ ਦਾ ਕੋਈ ਸਾਧੂ ਮਹਾਤਮਾ ਆਖੇ ਕਿ ਮੈਂ ਗੁਰੂ ਘਰ ਦੀ ਮਰਜ਼ਾਦਾ ਨੂੰ ਬਦਲ ਦੇਵਾਂ, ਕੋਈ ਨਹੀਂ ਬਦਲ ਸਕਦਾ। ਇਹ ਸਿਧਾਂਤ ਅਟਲ ਹਨ, ਸਦਾ ਵਾਸਤੇ ਅਟਲ ਰਹਿਣਗੇ। ਜਿਵੇਂ ਪੌਣ ਗੁਰੂ ਦਾ ਜ਼ਿਕਰ ਕੀਤਾ ਹੈ ਨਾ, ਪੌਣ ਗੁਰੂ ਪਾਣੀ ਪਿਤਾ, ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਪੌਣ ਗੁਰੂ ਗੁਰ ਸ਼ਬਦ ਹੈ, ਸਿੱਖ ਦਾ ਹਵਾ ਗੁਰੂ ਨਹੀਂ, ਸਿੱਖ ਦਾ ਸ਼ਬਦ ਗੁਰੂ ਹੈ। ਇਸੇ ਤਰ੍ਹਾਂ ਜਦ ਗੁਰੂ ਦੀ ਮੂਰਤ ਦੀ ਗੱਲ ਆਉਂਦੀ ਹੈ, ਉਸ ਵਕਤ ਵੀ ਭਾਈ ਗੁਰਦਾਸ ਸਾਹਿਬ ਜੀ ਫਰਮਾਉਂਦੇ ਹਨ ਕਿ ਗੁਰਮੂਰਤ ਗੁਰ ਸ਼ਬਦ ਹੈ, ਗੁਰੂ ਦੀ ਮੂਰਤ ਗੁਰੂ ਦਾ ਸ਼ਬਦ ਹੈ। ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਵੀ ਫਰਮਾਇਆ ਸੀ ਭਈ ਸ਼ਬਦ ਦਾ ਧਿਆਨ ਧਰੋ, ਸ਼ਬਦ ਦੇ ਨਾਲ ਜੁੜੋ। ਸ਼੍ਰੀ ਗੁਰੂ ਕੇਰ ਸਰੀਰ ਹੈ ਜੋ ਸਭ ਥਾਨ ਸਮੇਂ ਸਭ ਨਾ ਦਰਸੈ ਹੈ, ਗ੍ਰੰਥ ਰਿਦਾ ਗੁਰ ਕੋ ਜੈ ਜਾਨੋ, ਉੱਤਮ ਹੈ ਸਭ ਕਾਲ ਰਹੇ ਹੈ, ਮੇਰੇ ਸਰੀਰ ਤੇ ਜਾਂ ਤੇ ਹੈ ਦੀਰਘ, ਸਾਹਿਬ ਜਾਨ ਅਦਾਬ ਕਹੇ ਹੈ, ਪੂਜੋ ਚੰਦਨ ਕੇਸਰ ਕੋ ਘਸ, ਧੂਪ ਤੁਖਾ ਕੈ ਫੂਲ ਚੜ੍ਹੈ ਹੈ। ਸਤਿਗੁਰਾਂ ਨੇ ਸ਼ਬਦ ਦਾ ਧਿਆਨ ਧਰਨ ਵਾਸਤੇ ਸਿੱਖ ਨੂੰ ਹਦਾਇਤ ਕੀਤੀ ਹੈ। ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਨ, ਰਹਿਮਤ ਕਰਨ, ਅੰਮ੍ਰਿਤ ਛਕੋ ਸਿੰਘ ਸੱਜੋ, ਨਾਮ ਬਾਣੀ ਦੇ ਨਾਲ ਜੁੜੋ, ਤਾਂ ਕਿ ਲੋਕ ਸੁਖੀ ਪਰਲੋਕ ਸੁਹੇਲੇ ਹੋਵਣ।
ਸਤਿਗੁਰੂ ਪਾਤਸ਼ਾਹ ਜੀ ਰਹਿਮਤ ਕਰਨ ਸਮੂਹ ਸੰਗਤਾਂ ਦਾ, ਸਮੂਹ ਪ੍ਰਬੰਧਕਾਂ ਦਾ ਹਾਰਦਿਕ ਧੰਨਵਾਦ। ਆਓ ਅੰਤਲੀਆਂ ਪੰਕਤੀਆਂ ਸਰਵਣ ਕਰੀਏ, ਭੁੱਲਾਂ ਚੁੱਕਾਂ ਦੀ ਖਿਮਾ ਜੀ। ਜੋ ਜਨ ਪਾਰ ਬ੍ਰਹਮ ਆਪਣੇ ਕੀਨੇ, ਤਿੰਨ ਕਾ ਬਾਹੁਰ ਕਾਸ਼ ਨਾ ਵਿਚਾਰੇ, ਨਾਮ ਰਤਨ ਸੁਨ ਜਪ ਜਪ ਜੀਵਾ, ਹਰ ਨਾਨਕ ਕੰਠ ਮਜਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿੱਠੇ ਸਭੇ ਥਾਂ, ਡਿੱਠੇ ਸਭੇ ਥਾਂ, ਨਹੀਂ ਤੁਧ ਜੇ